लिया दे जे हिम्मत आ तां ते वाली लगी पई आ पापा पापा मैं दिनी आ पानी तेरे हाथ लिपड़े पए ने वाओ मेरा शेर ਸਿਆਣਾ ਮੇਰਾ ਪੁੱਤ ਉਹ ਪਾਣੀ ਦੇ ਆਇਆ ਆਪਦੀ ਮੰਮੀ ਨੂੰ ਪਾਪੇ ਸਿਆਣੇ ਕੀ ਹੈ ਤੁਸੀਂ ਤਾਂ ਮਿੱਟੀ 'ਚ ਥਮਾਦੇ ਰਹਿੰਦੇ ਹੋ ਮੇਰੀ ਸਹੇਲੀ ਦਾ ਪਾਪਾ ਤਾਂ ਟੀਚਰ ਲੱਗਾ ਹੈ ਤੁਸੀਂ ਕਿਹਾ ਨਹੀਂ ਲੱਗੇ ਧੀਏ ਬਿਨਾਂ ਕਰਮਾਂ ਤੋਂ ਨੌਕਰੀਆਂ ਕਿੱਥੇ ਮਿਲਦੀਆਂ ਨੇ ਨੌਕਰੀਆਂ ਤਾਂ ਪੜ੍ਹੇ ਲਿਖਿਆਂ ਨੂੰ ਮਿਲਦੀਆਂ ਨੇ ਤੇਰੇ ਪਿਓ ਨੂੰ ਤੇਲ ਤੋਂ ਕੁੱਕੜ ਨਹੀਂ ਆਉਂਦਾ ਬਾ ਨਹੀਂ ਤੇਰੇ ਸਾਰਾ ਸਹਿਬ ਕਿਤਾਬ ਆਉਂਦਾ ਮੈਨੂੰ ਕਿਤੇ ਕਹਿੰਦੀ ਹੋਵੇਂ ਤੇਲ ਤੋਂ ਕੁੱਕੜ ਨਹੀਂ ਆਉਂਦਾ ਮਰੂ ਤੂੰ ਕੋਈ ਦੰਦ ਕੱਢਦੀ ਆ ਉਹਦਾ ਜਹੀ ਜੀ ਹੈਗੀ ਹੈ ਮੰਮੀ ਮੰਮੀ ਤੁਸੀਂ ਤਾਂ ਆਪ ਹੀ ਲੜਨ ਲੱਗ ਗਏ ਇੱਕ ਗੱਲ ਪੁੱਛਾਂ ਵੀ ਆ ਕਿਸਮਤ ਕਿੱਥੇ ਰਹਿੰਦੀ ਆ ਕਿਸਮਤ ਨੂੰ ਪੁੱਛ ਕੇ ਮੈਂ ਆਪਦੇ ਭਾਪੇ ਨੂੰ ਮਾਸਟਰ ਲਵਾ ਦੂੰਗੀ ਨਹੀਂ ਮੇਰੀ ਇਹ ਕਾਮਲੀਏ ਧੀਏ ਕਿਸਮਤ ਕੋਈ ਚੀਜ਼ ਜਾਂ ਬੰਦਾ ਥੋੜੀ ਆ ਇਹ ਤਾਂ ਪੁੱਤ ਪਰਮਾਤਮਾ ਲਿਖ ਕੇ ਭੇਜਦਾ ਅੱਛਾ ਮੰਮੀ ਤਾਂ ਹੀ ਪਾਪਾ ਮਾਸਟਰ ਨਹੀਂ ਲੱਗੇ ਰੱਬ ਨੇ ਕਿਸਮਤ ਦਾ ਲਿਖ ਕੇ ਤਾਂ ਭੇਜੀ ਨਹੀਂ ਪਰ ਇਹਨਾਂ ਤੋਂ ਪੜ੍ਹੀ ਨਹੀਂ ਗਈ ਐਵੇਂ ਕਿਉਂ ਸੋਚਦੀ ਆ ਧੀਏ ਹਲੇ ਗੱਲਾਂ ਤੇਰੀ ਸਮਝ ਤੋਂ ਬਾਹਰ ਨੇ ਪੁੱਤ ਜੋ ਤੂੰ ਵੱਡੀ ਹੋ ਗਈ ਤੈਨੂੰ ਆਪੇ ਪਤਾ ਲੱਗ ਜੂ ਉਹ ਜੱਸੋ ਇਹ ਕਿਹੜਾ ਹਜੇ ਨਿਆਣੀ ਹੈ ਮੇਰੀ ਧੀ ਤਾਂ ਵੱਡੀ ਹੋ ਰਹੀ ਹੈ ਬਹੁਤ ਸਿਆਣੀ ਹੈ ਤੂੰ ਨਾਲੇ ਬਹੁਤੀਆਂ ਗੱਲਾਂ ਨਾ ਮਾਰ ਜੱਸੋ ਐਂ ਕਰ ਰੋਟੀ ਪਾ ਸਾਨੂੰ ਭੁੱਖ ਬਹੁਤ ਲੱਗ ਰਹੀ ਆ ਨਾਲੇ ਐਂ ਦੱਸ ਸਬਜ਼ੀ ਕਾਹਦੀ ਹੈ ਚ ਸਬਜ਼ੀ ਕਾਹਦੀ ਹੋਣੀ ਸੀ ਆ ਪਹਿਲਾਂ ਸੀ ਜ਼ਿਮੀਂਦਾਰਾਂ ਦੇ ਖੇਤੋਂ ਕੋਈ ਕੱਦਾ ਕੱਦੂ ਤੋੜ ਲਿਆਉਂਦੇ ਸੀ ਹੁਣ ਤਾਂ ਉਹ ਵੀ ਰੱਖ ਹੀ ਬਹਿੰਦੇ ਨੇ ਆ ਚਾਰ ਕੁ ਚੁੱਭੜ ਨੇ ਚੱਲ ਤੁਹਾਨੂੰ ਚਟਨੀ ਕੁੱਟ ਕੇ ਦੇਵਾਂ ਚੱਲ ਕੋਈ ਗੱਲ ਨਹੀਂ ਅੱਜ ਚਿੱਬੜ ਸਹੀ ਨਾਲੇ ਚੁੰਗੜੇ ਕਿੰਨੇ ਕੁ ਬਣ ਗਏ ਉਹ ਯਾਰ ਇੰਨੇ ਕੁ ਬਣੇ ਨੇ ਨਾਲੇ ਮਿੱਟੀ ਘਟ ਗਈ ਆਪਾਂ ਕੱਲ ਨੂੰ ਮਿੱਟੀ ਲੈ ਕੇ ਆਉਂਦੇ ਹਾਂ ਚੰਗਾ ਚੱਲ ਠੀਕ ਆ ਹੋਰ ਤੜ ਤੜਕੇ ਉੱਠ ਕੇ ਪਹਿਲਾਂ ਮਿੱਟੀ ਲਿਆਵਾਂਗੇ ਠੀਕ ਆ ਮੈਂ ਰੋਟੀ ਬਣਾ ਲਾਂ ਹੋਰ ਕੰਮ ਬਾਅਦ 'ਚ ਕਰਾਂਗੇ ਮੈਂ ਕਿਤੇ ਪਾਪੇ ਕਦਾ ਕਦ ਕੁੱਟ ਹਰਾਂ ਦੀਵਾਲੀ ਤਾਂ ਰੇਲ ਗੱਡੀ ਵਾਂਗੂ ਭੱਜੀ ਆਉਂਦੀ ਹੈ ਤੇ ਆਪਾਂ ਜਾ ਕੇ ਮਿੱਟੀ ਲਿਆਈਏ ਟਾਈਮ ਨਾਲ ਉਹ ਤਾਂ ਮੈਨੂੰ ਵੀ ਪਤਾ ਹੈ ਥਾਲਾ ਸਰੀਰ ਦੇ ਮੁੱਲੇ ਬਲਦ ਵਰਗਾ ਹੋ ਰਿਹਾ ਤਾੜੀ ਨਹੀਂ ਆਉਂਦਾ ਮਸਾ ਠਾਲੀ ਦਾ ਤੜਕੀ ਨੂੰ ਮੈਨੂੰ ਤਾਂ ਸੱਚੀ ਝੋਰਾ ਵੜ ਵੜ ਖਾਈ ਜਾਂਦਾ ਆ ਦੁਨੀਆਂ ਚੰਦ ਤਾਰਿਆਂ ਤੇ ਪਹੁੰਚ ਗਈ ਤੇ ਸਾਡਾ ਘਮਿਆਰਾਂ ਦਾ ਆ ਕੋਠਾ ਹਲੇ ਤੱਕ ਕੱਚੇ ਦਾ ਕੱਚਾ ਤੇ ਉੱਤੋਂ ਲੋਕ ਦੀਪਮਾਲਾ ਲਾ ਲੈਂਦੇ ਨੇ ਜਿਵੇਂ ਦੀਵਿਆਂ ਦੀ ਤਾਂ ਰਸਮ ਖਤਮ ਹੀ ਹੁੰਦੀ ਜਾਂਦੀ ਹੈ ਗੱਲ ਤਾਂ ਦੱਸੋ ਤੇਰੀ ਵੀ ਠੀਕ ਹੈ ਪਰ ਆਪਾਂ ਕਰ ਕੀ ਸਕਦੇ ਹਾਂ ਆਪਣਾ ਕੰਮ ਹੈ ਇਹ ਤਾਂ ਕਰਨਾ ਪਊਗਾ ਹੀ ਖਰ ਸੱਚ ਜੇ ਕੀ ਦੀਵੇ ਵਧੀਆ ਵਿਕ ਗਏ ਨਾ ਆਪਾਂ ਆਪਣੀ ਮਹਿਕ ਨੂੰ ਪ੍ਰਾਈਵੇਟ ਸਕੂਲ 'ਚ ਲਾਵਾਂਗੇ ਹੋਰ ਮੈਂ ਤਾਂ ਇਹ ਸੋਚਦੀ ਸੀ ਇਹਨੂੰ ਤਾਂ ਵਿਚਾਰੀ ਨੂੰ ਚੱਜ ਦੇ ਸਕੂਲ 'ਚ ਪੜ੍ਹਾ ਲਈਏ ਇਹ ਤਾਂ ਨਾ ਕਿਸੇ ਘਮਿਆਰ ਦੇ ਘਰੇ ਮਿੱਟੀ ਨਾਲ ਮਿੱਟੀ ਹੋਵੇ ਗੱਲ ਤਾਂ ਤੇਰੀ ਸਹੀ ਹੈ ਪਾਪੇ ਪਾਪੇ ਹਾਂ ਹਾਂ ਕਮਾਰ ਮਿੱਟੀ ਦੇ ਭਾਂਡੇ ਕਿਉਂ ਬਣਾਉਂਦੇ ਨੇ ਮੇਰੀ ਸਹੇਲੀਆਂ ਦੇ ਪਾਪੇ ਤਾਂ ਹੋਰ ਕੋਈ ਕੰਮ ਕਰਦੇ ਨੇ ਇਹ ਤਾਂ ਸਾਡਾ ਪੁੱਤ ਜੱਦੀ ਪੁਸਤੀ ਕੰਮ ਹੈ ਪਰਮਾਤਮਾ ਨੇ ਸਾਨੂੰ ਗੁਣ ਦਿੱਤੇ ਨੇ ਅਸੀਂ ਕਰੀ ਜਾਂਦੇ ਹਾਂ ਪਾਪੇ ਫਿਰ ਮੈਂ ਵੀ ਤੁਹਾਡੇ ਵਾਂਗੂ ਮਿੱਟੀ ਢੋਇਆ ਕਰੂੰਗੀ ਓ ਨਾ ਮੇਰਾ ਪੁੱਤ ਤੈਨੂੰ ਤਾਂ ਪੜ੍ਹਾ ਕੇ ਅਫਸਰ ਬਣਾਊਂਗਾ ਮੈਂ ਅਫਸਰ ਹਾਂ ਮੇਰਾ ਪੁੱਤ ਪੜੂਗਾ ਮੈਂ ਕਹ ਚੱਲ ਪੁੱਤ ਤੂੰ ਨਾ ਤੋ ਕੇ ਸਕੂਲ ਜਾ ਫਿਰ ਅਸੀਂ ਜਾਂਦੇ ਹਾਂ ਮਿੱਟੀ ਲੈਣ ਤੁਸੀਂ ਨਾ ਆਹੀ ਰੁੱਗ ਕੱਢ ਕੇ ਆ ਜਾਓ ਆਪਾਂ ਮਿੱਟੀ ਲਿਆਵਾਂਗੇ ਚੱਲ ਠੀਕ ਹੈ ਚੰਗਾ ਚੱਲ
ਜਿਉਂਦੀ ਰਹਿਤੀ ਹੈ। ਪਾਣੀ ਪਿਆ ਕੇ ਕਿਤੇ ਜਾ ਨਹੀਂ ਪਾਤੀ। ਨਾ ਮੈਨੂੰ ਨਹੀਂ ਪੈਂਦਾ ਪਾਣੀ। ਹਾਂ ਪਿਆ ਪੁੱਤ ਪਾਣੀ ਫਿਰ ਮੈਨੂੰ ਵੀ ਕੀ ਲੱਗ ਰਿਹਾ ਕੋਈ ਕਰਦਾ। ਦਰਿਆ ਤੇ ਕੋਈ ਕਰਦੀ ਹੈ ਮੈਨੂੰ ਐਂ ਦੱਸ ਤੂੰ। ਆਪਦੀ ਮੰਮੀ ਨੂੰ ਪਾਣੀ ਪਿਆਤਾ ਤੇ ਮੈਨੂੰ ਪਿਆ ਨਹੀਂ। ਇਹ ਕੀ ਗੱਲ ਬਣੀ ਬਈ। ਪਿਆਰ ਤਾਂ ਮੈਂ ਕਰਦਾ ਤੈਨੂੰ ਤੇਰੀ ਮੰਮੀ ਨਾਲੋਂ ਜ਼ਿਆਦਾ। ਮੇਰਾ ਬੋਲਾ ਪੁੱਤ ਓਹੋ ਮਾਇਕ ਆ ਕੀ ਹੈ ਪੁੱਤ ਤੂੰ ਰਹਿਣ ਦੇ ਐਵੇਂ ਨਾ ਹੱਥ ਲਵੇੜ ਜਾ ਕੇ ਪੜ੍ਹਾਈ ਕਰ ਲੈ। ਮੰਮੀ ਮੰਮੀ ਮੈਂ ਸਕੂਲ ਦਾ ਕੰਮ ਤਾਂ ਸਾਰਾ ਕਰ ਲਿਆ। ਕਰ ਲਿਆ ਚੱਲ ਦੇਖ ਲੈ ਦੋ ਦੀਵਿਆਂ ਜੋਗਾ ਤੂੰ ਕਰ ਲੈ ਕੰਮ ਭਾਈ। ਹੋਰ ਕੀ ਲਾਜ ਆ ਹੁਣ ਕੋਈ ਜਦੋਂ ਮੰਨਦੀ ਨਹੀਂ ਹੈਗੀ ਤੂੰ। ਅੱਜ ਕੁੱਟਿਆ ਤਾਂ ਨਹੀਂ ਸਕੂਲ 'ਚ ਤੂੰ ਕੰਮ ਸਾਰਾ ਕਰਿਆ ਸੀ। ਦੇਖ ਲੈ ਜੇ ਮੈਨੂੰ ਤੇਰੇ ਟੀਚਰ ਨੇ ਨਾ ਕਹਿਤਾ ਕਿ ਤੁਹਾਡੀ ਕੁੜੀ ਕੰਮ ਨਹੀਂ ਕਰਦੀ ਤੇਰੇ ਕੰਨ ਐਸੇ ਖਿੱਚੂੰਗਾ ਨਾ ਐਸੇ ਖਿੱਚੂੰਗਾ ਦੇਖ ਲੈ ਬਾਂਦਰ ਵਰਗੇ ਕੱਢ ਦੂੰਗਾ ਐਡੇ ਐਡੇ ਕੰਨ। ਬਸ ਪੁੱਤ ਤੂੰ ਨਾ ਐਵੇਂ ਮਿੱਟੀ ਜਾ ਤੂੰ ਥਲਵੇੜਿਆ ਕਰ ਇਹ ਤਾਂ ਸਾਡੀ ਕਿਸਮਤ 'ਚ ਹੀ ਆ। ਪੜ੍ਹ ਕੇ ਨਾ ਪੁੱਤ ਅਫਸਰ ਬਣ ਜਾ ਕੋਈ ਕੀ ਪਤਾ ਸਾਡੀ ਵੀ ਜੋਨ ਸੁਧਰ ਜੇ। ਕੀ ਅਫਸਰ ਬਣੇਗਾ ਉਹ ਵਕੀਲ ਬਣ ਗਈ ਮੈਨੂੰ ਵਕੀਲ ਦਾ ਸੁਪਨਾ ਆਇਆ ਸੀ ਜਦੋਂ ਤੂੰ ਵਕੀਲ ਬਣ ਗਈ। ਮੰਮੀ ਮੰਮੀ ਇਹ ਗੱਲ ਕਮਾਂ ਆ ਲੋਕ ਮਿੱਟੀ ਦੇ ਦੀਵੇ ਕਿਉਂ ਵਰਤਦੇ ਨੇ ਮੇਰੀ ਸਹੇਲੀ ਕਹਿੰਦੀ ਸੀ ਉਹਨਾਂ ਨੇ ਪੂਰੇ ਘਰ 'ਚ ਦੀਪਮਾਲਾ ਲਾਈ ਹੈ। ਲੈ ਚੱਲ ਵਧੀਆ ਗੱਲ ਹੈ ਪੁੱਤ ਉਹਨਾਂ ਕੋਲ ਜ਼ਿਆਦਾ ਪੈਸੇ ਹੋਣਗੇ ਤਾਂ ਹੀ ਉਹਨਾਂ ਨੇ ਲਾਈਟ ਵਾਲੀ ਦੀਪਮਾਲਾ ਲਾ ਲਈ। ਮੰਮੀ ਜੀ ਉਹਨਾਂ ਕੋਲ ਪੈਸੇ ਵਾਲੇ ਨੇ ਉਹਨਾਂ ਨੇ ਸਸਤੇ ਦੀਵੇ ਕਿਉਂ ਨਹੀਂ ਲਏ ਦੀਵੇ ਦਾ ਕਰੰਟ ਵੀ ਨਹੀਂ ਮਾਰਦੇ ਦੀਪਮਾਲਾ ਕਰੰਟ ਮਾਰਦੀ ਹੈ। ਮੇਰੇ ਕਾਂਵਲਾ ਪੁੱਤ ਨਾ ਤੂੰ ਇਹੋ ਜਿਹੀਆਂ ਗੱਲਾਂ ਸਿੱਖਦੀ ਕਿੱਥੋਂ ਹੈ ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ। ਇਹੋ ਜਿਹਾ ਸਵਾਲ ਪੁੱਛੂਗੀ ਕਦੇ ਕਦੇ ਨਾ ਸੌਂ ਲੱਗੇ ਮੇਰੇ ਤਾਂ ਦਿਮਾਗ ਹੀ ਘੁੰਮ ਜਾਂਦਾ ਵੀ ਇਹਨੂੰ ਕੀ ਕਹਾਂ ਹੁਣ। ਚੱਲ ਜਵਾਕੜੀ ਹੈ ਜੀ ਜਾ ਪੜ੍ਹ ਲੈ ਪੁੱਤ ਪੜ੍ਹਾਈ ਕੰਮ ਆਊਗੀ ਤੇਰੇ ਇਹਨਾਂ ਕੰਮਾਂ ਦਾ ਸਾਰਾ ਕਰਕੇ ਸਕੂਲ ਦਾ ਓਏ ਦੁਬਾਰੇ ਪੜ੍ਹ ਲੈ ਕੀ ਕੱਸ ਜਾਏਗਾ ਫਿਰ ਕਿਉਂ ਮਿੱਟੀ ਨਾਲ ਮਿੱਟੀ ਹੁੰਦਾ ਸਾਡੇ ਨਾਲ ਸਾਡੇ ਦਾ ਕਰਮਾਂ ਤੇ ਚੱਲ ਠੀਕ ਆ ਜਵਾਕੜੀ ਹੈ ਜੀ ਅੱਜ ਕੱਲ ਦੇ ਜਵਾਕ ਤੇਜ ਨੇ ਸਕੂਲ ਚ ਇੱਕ ਦੂਜੇ ਤੋਂ ਸਿੱਖਦੇ ਆ ਗੱਲਾਂ ਇੱਥੇ ਪਤਾ ਲੱਗਦਾ ਵੀ ਇਹ ਵਕੀਲ ਬਣੂਗੀ ਹਾਂ ਜਿਆ ਪਰ ਬੋਲਦੀ ਜਿਹੜਾ ਚੱਲ ਬਣ ਜੇ ਮੇਰੀ ਧੀ ਅਫਸਰ ਬਣ ਜੇ ਪਾਪੇ ਪਾਪੇ ਹਾਂ ਆਪਾਂ ਵੀ ਧੀ ਮਾਲਾ ਲਾਵਾਂਗੇ ਚੰਗਾ ਚੰਗਾ ਲਾ ਲਈ ਜਿਹੜਾ ਕੁਝ ਲਾਣਾ ਹੈ ਠੀਕ ਹੈ ਮੇਰਾ ਸੁਣ ਲੈ ਮੇਰਾ ਹੋ ਜਾ ਮੇਰੀ ਵਕੀਲ ਧੀ ਹੁਣ ਚੁੱਪ ਕਰ ਜਾ 10 ਮਿੰਟ ਜਿਹੜਾ ਕੁਝ ਕਰਨਾ ਕਰ ਲਈ ਤੁਸੀਂ ਤੋਂ ਘਰੋਂ ਲੈ ਜੀ ਵਧੀਆ ਨੇ ਪਰਾ ਦੋ ਸੀ।
सारी गरीबी भी जड़ा सी बैठ गई सौ लगे पानी पा गर्म गर्म जा पानी जेड़ा भावे मिट्टी नाल गर्म हुंदा हुण ठंडे नाल ही नहा लो ठंडा ही पानी जा अभी देखी जानी है सवेरा के काम भी महक पुत गुस्से तू आपकी मां नाल लै पुत तू तो बोलदा नहीं बोल मेरे नाल महक चल चंगा आए दस पुत दिवाली ते की खाएगा मैं बर्फी खाऊंगा चंगा पुत खा ली बर्फी दा हुण तू मेरे नाल चार गल्लां तां कर लै लै पुत हुण तां मेरे सारे काम पए ने पहला मैं दीवे बेच के आई हां ते हुण मैं रोटी टुक कर लां तैनू रात नूं कहानी सुणाऊंगी मम्मी इक गल पुछा हां तू ना आए दस मैनू वी सारे लोग इक्को जे क्यों नहीं हुंदे लै पुत लोग तां सारे इक्को जे ने ਇਹ ਤਾਂ ਪਰਮਾਤਮਾ ਨੇ ਸਾਰਿਆਂ ਦੇ ਹੱਥ ਮਿੱਟੀ ਦੇ ਦਿੱਤੀ ਕੋਈ ਇਸ ਮਿੱਟੀ 'ਚੋਂ ਫਸਲ ਕੱਢਦਾ ਕੋਈ ਦੁੱਧ ਕੱਢਦਾ ਕੋਈ ਸੋਨਾ ਕੋਈ ਚਾਂਦੀ ਬਸ ਪੁੱਤ ਕਮਾ ਕੇ ਤਾਂ ਸਾਰੇ ਇਸ ਮਿੱਟੀ 'ਚ ਵੀ ਖਾਂਦੇ ਨੇ ਅਤੇ ਅਸੀਂ ਇਸ ਮਿੱਟੀ ਦੇ ਭਾਂਡੇ ਬਣਾਉਂਦੇ ਹਾਂ ਚੱਲ ਠੀਕ ਹੈ ਮੰਮੀ ਜੀ ਸਾਰੇ ਲੋਕ ਇੱਕੋ ਜਿਹੇ ਨੇ ਹਾਂ ਪੁੱਤ ਰੱਬ ਨੇ ਤਾਂ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ ਇਹ ਤਾਂ ਬੰਦੇ ਨੇ ਪੈਸਾ ਬਣਾ ਕੇ ਲੋਕਾਂ ਨੂੰ ਅਤੇ ਰੱਬ ਨੂੰ ਤਾਨਿਆਂ ਜੋਗਾ ਛੱਡਤਾ ਚੱਲ ਮੇਰਾ ਪੁੱਤ ਬਾਲੀਆਂ ਗੱਲਾਂ ਨਹੀਂ ਕਰਦੇ ਹੁੰਦੇ ਮੈਂ ਰੋਟੀ ਬਣਾ ਲਾਂ ਕੀ ਰੇਟ ਲਾਏ ਨੇ ਜੀ ਦੀਵੇ 100 ਰੁਪਏ ਦੇ 150 ਦੇ 50 ਨੇ ਮਹਿੰਗੇ ਬਹੁਤ ਲਾ ਰਖੇ ਨੇ ਜੀ ਚੱਲ ਕੋਈ ਨਹੀਂ ਸਸਤੇ ਤਾਂ ਲਾ ਲਾਂਗੇ ਤੁਸੀਂ ਲੈ ਤਾਂ ਲਓ ਦੀਪਮਾਲੀ ਲਾ ਲਾਂਗੇ ਅਸੀਂ ਤਾਂ ਫਿਰ ਮੈਨੂੰ ਵੀ ਗੱਲਾਂ ਆਉਂਦੀਆਂ ਨੇ ਕਿੱਥੋਂ ਸਮਝਦੇ ਗਰੀਬ ਦੀ ਗਰੀਬੀ ਨੂੰ ਆ ਜਾ ਭਾਈ ਦੀਵੇ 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 ਲੈ ਲਓ ਦੀਵੇ ਭਾਈ ਦੀਵੇ ਦੀਵੇ ਕੀ ਰੇਟ ਲਾਏ ਨੇ ਜੀ ਦੀਵੇ 100 ਰੁਪਏ ਦੇ 100 50 ਦੇ 50 100 ਰੁਪਏ ਦੇ 100 ਇੰਨੇ ਮਹਿੰਗੇ ਜੀ ਲੈ ਮਹਿੰਗੇ ਕਾੜੇ ਨੇ ਭਾਈ ਚਲ ਕੋਈ ਨਹੀਂ ਸਸਤੇ ਲਾ ਦਾਂਗੇ ਤੂੰ ਲੈ ਤਾਂ ਸਹੀ ਮਿੱਟੀ ਤਾਂ ਹੈਗੀ ਹੈ ਜੇ ਤੂੰ ਕੀ ਸਸਤੇ ਲਾ ਦੋਗੇ ਤੁਸੀਂ ਰੇਟ ਮਿੱਟੀ ਦੇ ਕੜਾਈ ਬਣ ਜਾਂਦੇ ਨੇ ਗੱਲਾਂ ਆਉਂਦੀਆਂ ਨੇ ਲੋਕਾਂ ਨੂੰ ਐ ਨਹੀਂ ਪਤਾ ਕਿ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਦੀਵੇ ਕੀ ਰੇਟ ਲਾਏ ਨੇ ਜੀ 100 ਰੁਪਏ ਦੇ 100 ਨੇ 50 ਦੇ 50 ਨੇ ਨਾ ਬੜਾ ਮਹਿੰਗਾ ਲਾਉਣੇ ਜੀ ਤੁਸੀਂ ਤਾਂ ਹਲੇ ਵੀ ਮਹਿੰਗੇ ਲੱਗਦੇ ਆ ਭਾਈ ਕੋਈ ਨਹੀਂ ਸਸਤੇ ਲਾ ਲਾਂਗੇ ਤੁਸੀਂ ਕਿੰਨੇ ਲੈਣੇ ਆ ਦੱਸੋ
ਰੇਟ ਦਾ ਤਾਂ ਚੱਕਰ ਹੀ ਨਾ ਮੰਨੋ ਜੀ, ਪਰ ਸਤੋਂ ਦੀਵੇ ਨਹੀਂ ਲੈਣੇ। ਦਾਦੇ ਮੈਂ ਕਹਣਾ ਦੇ ਮਾਰਕੀਟ ਨਾ ਸਿਰ ਪਾੜ ਦੂੰ, ਕਰਦੇ ਆ ਕੋਲੋਨਾ ਦੀ ਫਿਰਦੀ ਆ ਤਾਂ ਹੋਏ ਆ ਜਾਂਦੇ ਆ ਇੱਥੇ ਟੈ ਜਾਣੇ। ਸੋਹਣੀ ਬਹੁਤੀ ਆ। ਸਾਲਾ ਕੀ ਦਾ ਮੂੰਹ ਦੇਖਿਆ ਸੀ ਅੱਜ। ਹਾਂ ਹੁਣ ਦੱਸ ਕੀ ਦੇਖਦਾ ਤੀ ਉੱਥੇ ਤੂੰ? ਪਾਪਾ ਮੈਂ ਤਾਂ ਬੰਬ ਵਜਾਉਂਦਿਆਂ ਨੂੰ ਦੇਖਦਾ ਸੀ, ਮੈਂ ਵੀ ਬੰਬ ਵਜਾਉਣੇ ਆ। ਹੈ ਮੇਰਾ ਬੋਲਾ ਪੁੱਤ, ਉਹ ਵੀ ਤਾਂ ਬੰਬ ਵਜਾ ਕੇ ਦੇਖਦੇ ਨੇ, ਤੂੰ ਦੇਖੀ ਚੱਲ ਬੰਬ ਦੇਖਦੇ ਹੀ ਨਹੀਂ ਹੁੰਦੇ ਨੇ? ਨਹੀਂ ਪਾਪਾ ਮੈਂ ਤਾਂ ਆਪਦੇ ਹੱਥ ਨਾਲ ਵਜਾਉਣੇ ਆ। ਹੈ ਮੇਰਾ ਸ਼ੇਰ ਪੁੱਤ, ਉਹ ਬੰਬ ਤਾਂ ਗੰਦੇ ਬੱਚੇ ਵਜਾਉਂਦੇ ਹੁੰਦੇ ਨੇ, ਪਤਾ ਕੀ ਹੈ ਨਾ ਸੱਟ ਵੱਜਦੀ ਹੁੰਦੀ ਹੱਥ ਤੇ। ਨਹੀਂ ਪਾਪਾ ਤੁਸੀਂ ਝੂਠ ਬੋਲਦੇ ਹੋ। ਨਾ ਨਾ ਪੁੱਤ ਸੱਟ ਵੱਜੂਗੀ ਤੇਰੇ, ਬੰਬ ਨਹੀਂ ਵਜਾਉਂਦੇ ਹੁੰਦੇ। ਹਾਂ ਹਾਂ ਮੇਰੀ ਧੀ ਦੇ ਤਾਂ ਸੱਟ ਵੱਜੂਗੀ, ਹਰ ਵਾਰੀ ਦੀਵਾਲੀ ਤੇ ਲਾਰੇ ਜੋ ਲਾ ਦਿੰਦੇ ਹੋ। ਕਿੰਨਾ ਕੁ ਚਿਰ ਇਹਨੂੰ ਜਵਾਕੜੀ ਨੂੰ ਲਾਰੇ ਲਾਉਂਦਾ ਰਹੇਗਾ? ਨਾ ਹੁਣ ਮੈਂ ਪਟਾਕੇ ਚੋਰੀ ਕਰ ਲਿਆ ਵਾ ਕਿਤੋਂ? ਮੈਂ ਕਿਹੜਾ ਚੋਰੀ ਕਰਨ ਨੂੰ ਕਹਿੰਦੀ ਆ, ਥੋੜੇ ਬਹੁਤੇ ਤਾਂ ਲਿਆਉਂਦਾ, ਵਿਚਾਰੀ ਜਵਾਕੜੀ ਲੋਕਾਂ ਦੇ ਜਵਾਕਾਂ ਨੂੰ ਦੇਖ ਕੇ ਹੌਂਕਾ ਲੈਂਦੀ ਆ। ਕਿੱਥੋਂ ਲਿਆਉਂਦਾ? 200 ਰੁਪਏ ਦੇ ਦੀਵੇ ਵੇਚ ਕੇ ਆਇਆ ਸੀ, ਕਿਸੇ 200 ਰੁਪਏ ਦੇਣਾ ਤੇ ਉਹ ਦੇਤਾ, ਕਾਹਦੇ ਲਿਆਉਂਦਾ? ਚੱਲ ਨੀ ਧੀਏ ਆਪਾਂ ਮੂੰਹ ਨਾਲ ਪਟਾਕੇ ਵਜਾਉਂਦੇ ਆ, ਲੈ ਆ ਜਾ ਕਰ ਮੇਰਾ ਪੁੱਤ ਏ ਠਾ, ਹੋਰ ਪਟਾਕਾ ਪਾਉਣੇ ਏ ਠਾ। ਰੋਣ ਦੀ ਕੋਈ ਲੋੜ ਨਹੀਂ, ਅਸੀਂ ਤਾਂ ਲੋਕਾਂ ਦੀ ਦੀਵਾਲੀ ਦੇਖ ਕੇ ਸਾਰ ਲਾਂਗੇ ਮਾਵਾਂ ਧੀਆਂ।
की करिए। असीं तां परमात्मा नूं आई भी नहीं कह सकते कि हे परमात्मा साडे वर्गी दिवाली सब दी होवे। बस साडी दिवाली सानू मुबारक। आह लै पुत, चार दाने खंड दे ते मूंह मिठा कर लै। ਉਹ ਵੀ ਸਾਰੀਆਂ ਮਠਿਆਈਆਂ ਇਸੇ ਤੋਂ ਹੀ ਬਣਦੀਆਂ। ਚੱਲ ਚੁੱਪ ਕਰ, ਕਿਉਂ ਰੋਈ ਜਾਣਾ? ਰੋਣਾ ਕਿਸੇ ਮਸਲੇ ਦਾ ਹੱਲ ਨਹੀਂ। ਹੈਲੋ, ਹਾਂਜੀ ਤੈਨੂੰ ਹੱਡ ਬੋਲਦਾ। ਲੈਟਰੀ ਕਿਵੇਂ? ਸੱਚੀ ਬਾਈ, ਸੱਚੀ ਹਜਾਉਂਦਾ ਰਿਹਾ ਬਾਈ। ਓਏ, ਦੀਵਾਲੀ ਦੀਆਂ ਵਧਾਈਆਂ ਤੈਨੂੰ। ਚੰਗਾ ਬਾਈ। ਕਿਹਦਾ ਫੋਨ ਸੀ? ਆਪਾਂ ਨੂੰ ਲੈਟਰੀ ਲਿਖੜ ਗਈ। ਸੱਚੀ? ਹਾਂ, ਪਾਕਵਾਨੇ ਨਹੀਂ, ਕਰੋੜਪਤੀ ਬਣ ਗਏ ਆਪਾਂ, ਕਰੋੜਪਤੀ। ਸੱਚੀ? ਹਾਂ ਸੱਚੀ। ਲਾਟਰੀ ਪਾਈ ਕਦੋਂ ਸੀ ਤੂੰ? ਓ ਯਾਰ, ਪਤਾ ਕੀ ਆ, 200 ਰੁਪਏ ਦੇ ਦੀਵੇ ਵੇਚੇ ਤੇ ਮੈਂ ਸੋਚਿਆ ਵੀ ਚੱਲ ਇੱਕ ਬੋਤਲ ਦਾਰੂ ਦੀ ਲੈ ਲਾ। ਬਾਈ ਬੋਤਲ ਕਿੰਨੇ ਦੀ ਹੈ? ਬਾਈ 250 ਰੁਪਏ ਦੀ ਹੈ ਬੋਤਲ। ਇਸ ਤੋਂ ਸਸਤੀ ਨਹੀਂ ਹੈਗੀ ਬਾਈ? ਨਾ ਬਾਈ, ਇਸ ਤੋਂ ਸਸਤੀ ਨਹੀਂ ਹੈਗੀ। ਜਦੋਂ ਮੈਂ ਦਾਰੂ ਲੈਂਦੇ ਲੈਂਦੇ ਇਹਨੇ ਲੈਟਰੀ ਵਾਲੀ ਦੀ ਆਵਾਜ਼ ਆ ਗਈ, ਕਹਿੰਦਾ 100 ਰੁਪਏ ਲੈਟਰੀ, 100 ਰੁਪਏ। ਸਿਰਫ 100 ਰੁਪਈਆਂ ਦੇ ਵਿੱਚ ਜਾ ਰਿਹਾ 40 ਲੱਖ ਰੁਪਈਆ। 100 ਰੁਪਈਆਂ ਦੇ ਵਿੱਚ 40 ਲੱਖ ਰੁਪਈਆ। ਮੈਂ ਮਹਿਕ ਦੇ ਨਾਂ ਤੇ ਲੈਟਰੀ ਲਾ ਦਿੱਤੀ। ਦੇਖ ਲਾ, ਸਾਡੀ ਤੇ ਕਿਸਮਤ ਵਾਲੀ ਹੈ। ਪਟਾਕੇ ਵਜਾਵਾਂਗੇ ਪੁੱਤੋ, ਬਰਫੀਆਂ ਖਾਵਾਂਗੇ। ਹੁਣ ਜੋ ਜੀ ਕਰੂਗਾ ਮੇਰਾ ਪੁੱਤ ਉਹੀ ਲਊਗਾ। ਪਟਾਕੇ ਵਜਾਵਾਂਗੇ।